ਅਸੀਂ ਅੱਜ logarithmic differentiation ਕਰਦੇ ਹਾਂ, ਠੀਕ ਹੈ? ਹਾਂਜੀ ਹਾਂ, logarithmic differentiation। ਅੱਛਾ, ਇਹ ਕਦੋਂ ਜ਼ਰੂਰਤ ਪੈਂਦੀ ਸਾਨੂੰ logarithmic differentiation ਦੀ? ਮੈਂ ਤੁਹਾਨੂੰ ਪਹਿਲਾਂ ਇੰਟਰੋਡਕਸ਼ਨ ਜੀ ਦੇ ਦਿੰਦਾ। ਸਮਟਾਈਮ ਸਾਡੇ ਕੋਲ ਫੰਕਸ਼ਨ ਜਿਹੜਾ ਹੈਗਾ ਉਹ ਫੰਕਸ਼ਨ ਆਫ x ਦੀ ਪਾਵਰ ਫੰਕਸ਼ਨ ਆਫ x ਹੁੰਦੀ ਹੈ। ਤੁਹਾਡੇ ਕੋਲ ਇੱਥੇ ਵੀ ਫੰਕਸ਼ਨ ਆਫ x ਹੈ, ਇਹਦੀ ਪਾਵਰ 'ਚ ਵੀ ਫੰਕਸ਼ਨ ਆਫ x ਹੈ। ਇੱਕ ਤਾਂ ਅਸੀਂ ਉਦੋਂ ਇਹਨੂੰ logarithmic differentiation ਯੂਜ਼ ਕਰਦੇ ਹਾਂ, ਜਿਵੇਂ ਫॉर ਐਗਜ਼ਾਮਪਲ fx is equal to sin x to power cos x। ਸਪੋਜ਼ ਆਹ ਵਾਲਾ ਫੰਕਸ਼ਨ ਹੈ, ਹੁਣ ਇੱਥੇ ਵੀ ਫੰਕਸ਼ਨ ਆਫ x ਹੈ, ਇਹਦੀ ਪਾਵਰ 'ਚ ਵੀ ਫੰਕਸ਼ਨ ਆਫ x ਹੈ। ਇੱਕ ਤਾਂ ਇਸ ਤਰ੍ਹਾਂ ਦੇ ਫੰਕਸ਼ਨ 'ਚ ਹੋਰ ਵੀ ਇਸ ਤਰ੍ਹਾਂ ਦੇ ਬੜੇ ਫੰਕਸ਼ਨਸ ਹੋ ਸਕਦੇ ਜਿਨ੍ਹਾਂ ਵਿੱਚ x ਦੀ ਪਾਵਰ x ਹੈ, ਠੀਕ ਹੈ? ਹੋਰ ਲੈ ਲਓ fx is equal to say x to power tan x ਹੈ। ਤਾਂ ਇਸ ਤਰ੍ਹਾਂ ਦੇ ਫੰਕਸ਼ਨ ਜਿਨ੍ਹਾਂ ਦੇ ਵਿੱਚ ਜਿਹੜਾ ਬੇਸ ਹੈ ਉਹ ਵੀ ਫੰਕਸ਼ਨ ਆਫ x ਹੈ, ਪਾਵਰ ਦੇ ਵਿੱਚ ਵੀ ਫੰਕਸ਼ਨ ਆਫ x ਹੈ। ਤਾਂ ਇਹੋ ਜਿਹੇ ਫੰਕਸ਼ਨਸ ਨੂੰ ਅਸੀਂ ਕਦੇ ਨਾ ਕਰਦੇ logarithmic differentiation ਨਾਲ ਕਰਦੇ ਹਾਂ। ਅਸੀਂ ਇੱਕ ਹੋਰ ਟਾਈਪ ਜਿਹੜੀ ਹੈਗੀ, ਇਹ ਇੱਕ ਟਾਈਪ ਹੈ। ਦੂਸਰੀ ਟਾਈਪ ਦੇ ਹੈਗੇ ਜਦੋਂ ਸਾਡੇ ਕੋਲ ਫੰਕਸ਼ਨਸ ਦੇ ਵਿੱਚ ਬਹੁਤ ਕਈ ਹੋਰ ਫੰਕਸ਼ਨਸ ਦੀ ਮਲਟੀਪਲੀਕੇਸ਼ਨ ਹੁੰਦੀ। ਦੋ ਫੰਕਸ਼ਨਸ ਦੇ ਵਾਸਤੇ ਤਾਂ ਅਸੀਂ ਪ੍ਰੋਡਕਟ ਰੂਲ ਯੂਜ਼ ਕਰ ਲੈਂਦੇ ਹਾਂ। ਜੇ ਜ਼ਿਆਦਾ ਫੰਕਸ਼ਨਸ ਦੀ ਪ੍ਰੋਡਕਟ ਹੋਵੇ, ਤੇ ਮੈਂ ਪਹਿਲਾਂ ਵੀ ਲੈ ਰਿਹਾ ਸੀ ਐਗਜ਼ਾਮਪਲ, ਤੁਹਾਡੇ ਕੋਲ ਹੈਗਾ x to power x into say x square plus 5 into root x plus 3 into e to power x square upon say tan x। ਤੁਹਾਡੇ ਕੋਲ ਹੁਣ 5 ਫੰਕਸ਼ਨ ਹੋ ਗਏ। ਐਕਚੁਅਲੀ ਆਹ ਵੀ ਡਿਵੀਜ਼ਨ ਵੀ ਮਲਟੀਪਲੀਕੇਸ਼ਨ ਹੀ ਹੁੰਦੀ ਹੈ ਸਾਡੇ ਕੋਲ, ਕਿਉਂਕਿ ਇੱਕ ਤਰ੍ਹਾਂ ਨਾਲ ਅਸੀਂ 1/tan x ਨਾਲ ਮਲਟੀਪਲਾਈ ਕੀਤਾ ਹੋਇਆ। ਤਾਂ ਇਸ ਤਰ੍ਹਾਂ ਦੇ ਫੰਕਸ਼ਨ ਦੇ ਵਿੱਚ ਵੀ ਅਸੀਂ logarithmic differentiation ਲੈ ਕੇ ਕਰਦੇ ਹਾਂ। ਮੈਂ ਹੁਣ 2-3 ਐਗਜ਼ਾਮਪਲਸ ਕਰਦਾ, ਜਿਵੇਂ ਇਹਨੂੰ ਮੈਂ ਸੋਲਵ ਕਰਦਾ, ਇਹਦਾ ਡੈਰੀਵੇਟਿਵ ਲੈਣਾ, ਇਹਦੇ 'ਚ ਵੀ ਅਸੀਂ 2-3 ਫੰਕਸ਼ਨਸ ਵਿੱਚ logarithmic differentiation ਕਰਾਂਗੇ। ਕਿਵੇਂ ਕਰਦੇ? Let me take this fx is equal to y ਲੈ ਲੈਂਦੇ ਅਸੀਂ ਨਾਰਮਲੀ ਇਹਨੂੰ sin x ਦੀ ਪਾਵਰ cos x। ਤਾਂ taking log on both sides, what we get? Log y is equal to log of sin x to power cos x। ਇਹ ਪਾਵਰ ਫਾਰਮੂਲੇ ਨਾਲ cos x ਅੱਗੇ ਆ ਜਾਊਗਾ, so we will have cos x into log of sin x। ਇੱਕ ਤਰ੍ਹਾਂ ਨਾਲ ਇਹ ਪ੍ਰੋਡਕਟ ਆਫ ਟੂ ਫੰਕਸ਼ਨਸ ਹੋ ਗਿਆ। ਤਾਂ ਅਸੀਂ ਇਹਦਾ ਡੈਰੀਵੇਟਿਵ ਕਰ ਸਕਦੇ ਹਾਂ, ਡਿਫਰੈਂਸ਼ੀਏਟ with respect to x। ਤਾਂ ਇਧਰ log x ਦਾ ਡੈਰੀਵੇਟਿਵ ਹੁੰਦਾ ਤਾਂ ਆਪਣੇ ਕੋਲ 1/x ਆ ਜਾਣਾ ਸੀਗਾ, ਬਟ ਇਧਰ log x ਨਹੀਂ ਹੈ। instead of x we have some function of x। so ਜਦੋਂ different from x ਹੁੰਦਾ ਤਾਂ ਅਸੀਂ ਇਹਦਾ ਡੈਰੀਵੇਟਿਵ ਕੀ ਕਰਦੇ ਹਾਂ, log x ਦਾ 1/x ਹੁੰਦਾ, ਤਾਂ log of something ਦਾ ਡੈਰੀਵੇਟਿਵ 1/something into derivative of something is equal to, ਇਹਦੇ ਪ੍ਰੋਡਕਟ ਰੂਲ ਲਗਾ ਦਈਏ ਅਸੀਂ। ਇਹ ਪ੍ਰੋਡਕਟ ਰੂਲ ਹੋ ਗਿਆ cos x into derivative of log of sin x plus log of sin x into derivative of cos x। ਆਹ ਹੁੰਦਾ ਪ੍ਰੋਡਕਟ ਰੂਲ। ਇੱਕ ਨੂੰ ਰੱਖ ਲਿਆ, ਦੂਸਰੇ ਦਾ ਡੈਰੀਵੇਟਿਵ, ਫਿਰ ਦੂਸਰੇ ਨੂੰ ਰੱਖ ਲਿਆ ਪਹਿਲੇ ਦਾ ਡੈਰੀਵੇਟਿਵ, ਸੋ ਅਸੀਂ ਇਸਦਾ ਡੈਰੀਵੇਟਿਵ ਕਰ ਦਿੰਦੇ। ਤਾਂ ਇੱਧਰ ਤਾਂ ਹੋ ਗਿਆ 1/y dy/dx, ਤੇ ਦੂਸਰੀ ਸਾਈਡ ਤੇ ਹੋ ਗਿਆ ਹੁਣ log of x ਦਾ ਡੈਰੀਵੇਟਿਵ ਤਾਂ 1/x ਹੁੰਦਾ, ਬਟ ਵੀ ਹੈਵ log of something, x ਤੋਂ ਡਿਫਰੈਂਟ ਹੈ, ਤਾਂ 1/something ਕਰ ਦਾਂਗੇ ਬਸ, ਨਾਲ something ਦਾ ਡੈਰੀਵੇਟਿਵ sin x ਨੀਚੇ, ਨਾਲ ਡੈਰੀਵੇਟਿਵ of sin x plus log of sin x into cos x ਦਾ ਡੈਰੀਵੇਟਿਵ ਹੁੰਦਾ -sin x into -sin x। ਤਾਂ
इतने डेरिवेटिव sin x है अगले स्टेप च किया cos x से हो गया एक cos x पहला हैगा एक cos x साडे कोल तो डेरिवेटिव तो आ गया साडे कोल आ गया cos square x upon sin x इतने हैगा minus sin x तो माइनस इतने ले लेंगे ਅਸੀਂ sin x into log of sin x ਸਾਨੂੰ तो पर dy upon dx की वैल्यू चाहिए तो y ਜਿਹੜਾ ਇੱਧਰ ਹੈਗਾ दूसरी साइड पे लगा हुआ है तो dy upon dx is equal to y into cos square x upon sin x minus sin x into log of sin x और सिंपलीफाई करना था एलसीएम ले लो बस ਇਹਦਾ डेरिवेटिव आ गया अदरवाइज इस तो बिना ਅਸੀਂ ਇਹਦਾ डेरिवेटिव ਕਰਨ ਦੇ ਲਈ ਸਾਡੇ ਕੋਲ ਕੋਈ ਮੈਥਡ ਹੀ ਹੈ ਨਹੀਂ ਸੋ ਅਸੀਂ ਇਸ ਤਰ੍ਹਾਂ dy upon dx ਕਰ ਲਿਆ log ਲੈ ਕੇ ਤਾਂ ਇਸੇ ਕਰਕੇ ਅਸੀਂ ਉਹਨੂੰ logarithmic differentiation ਕਹਿੰਦੇ ਹਾਂ और करता मैं एग्जांपल एक तो y is equal to x to power 10x sorry other derivative again साडा base भी function of x है power भी function of x almost over ही function है तो डेरिवेटिव करेंगे तो log ले लो both sides log on both sides taking log on both sides तो साडे को हो गया log y is equal to log of x to power 10x 10x आगे आ गया ये log of x हम डिफरेंशिएट करेंगे ऐसे दोनों पासे विद रिस्पेक्ट टू x डिफरेंशिएट विद रिस्पेक्ट टू x तो log y का डेरिवेटिव करना हो गया 1 upon y into dy upon dx क्योंकि जिधर log x होगा तो 1 upon x हो जाएगा but it is different from x तब जितना भी डिफरेंट होगा वो नाल होगा डेरिवेटिव आ जाएगा इधर आ गया प्रोडक्ट टू लगेगा होना ये tan x into log x तो पहले tan x रख लेने हैं ऐसे डेरिवेटिव ऑफ log x कर देने प्लस log x रख लेने हैं ऐसे डेरिवेटिव ऑफ tan x कर देने हम log x का डेरिवेटिव हमें पता है 1 upon x होना है डेरिवेटिव 1 upon x प्लस log x into tan x का डेरिवेटिव हमें पता secant square x होगा into secant square x ਸਾਨੂੰ ਤਾਂ ਇਹ 1 upon y dy upon dx ਦੀ ਵੈਲਿਊ ਆਈ ਹੈ ਸਾਨੂੰ ਤਾਂ dy upon dx ਚਾਹੀਦਾ dy upon dx ਅਸੀਂ y ਨੂੰ ਇਧਰਲੇ ਪਾਸੇ ਲੈ ਜਾਂਦੇ ਹਾਂ ਜਿਹੜੀ y ਦੀ ਵੈਲਿਊ ਹੈ ਪੁੱਟ ਕਰ ਦਾਂਗੇ ਇਸ ਸਟੈਪ ਵਿੱਚ tan x upon x plus log x secant square x ਇੱਥੇ y ਦੀ ਵੈਲਿਊ ਪੁੱਟ ਕਰ so x upon tan x into tan x upon x plus secant square x log x so डेरिवेटिव आ गया तो डाय और एग्जांपल आलती सी ये वाले let me take this one see example ले लेने so डेरिवेटिव करना है पहला की करते हैं हम सॉरी बस ये ले लेने y ਤੇ ਹੁਣ ਬਹੁਤ ਸਾਰੇ ਫੰਕਸ਼ਨਸ ਦੀ ਪ੍ਰੋਡਕਟ ਹੈ ਇਹਦੇ ਵਿੱਚ ਤਾਂ ਅਸੀਂ ਕੀ ਕਰਦੇ ਹਾਂ log ਲੈ ਲੈਂਦੇ ਹਾਂ both sides log y is equal to log of this x square plus 5 root x plus 3 e to power x square upon tan x log of this होगा तो ये की हो जाएगा log of numerator minus log of denominator log m upon n का फार्मूला लगा देंगे ऐसे log of x into x square plus 5 into root x plus 3 into e to power x square minus हो गया log of tan x
फिर log m upon n ਦਾ log ਪਤਾ ਹੈ ਨਾ log ਪੜਿਆ ਹੋਇਆ ਹਾਂਜੀ ਠੀਕ ਹੈ ਤਾਂ ਹੁਣ ਇੱਥੇ ਇਹਦੇ ਤੇ ਫਿਰ ਪ੍ਰੋਡਕਟ ਰੂਲ ਲੱਗ ਜੂ log m into n ਵਾਲਾ ਇਹਨੂੰ ਅਸੀਂ ਲਿਖ ਦਾਂਗੇ log x ਸਰ ਆਪਾਂ ਇੱਕ ਜਿਹੜੀ log x ਸਕੇਅਰ ਜਿਹੜਾ ਹੈਗਾ ਇਹਦੀ ਵੈਲਿਊ ਆਪਾਂ ਅੱਗੇ ਨਹੀਂ ਲੈ ਕੇ ਆ ਸਕਦੇ ਕਿੱਥੇ ਇਹਦੀ ਗੱਲ ਕਰਦਾ ਇਹਦੀ ਹਾਂਜੀ ਆਪਾਂ ਇਹ ਡੈਰੀਵੇਟਿਵ ਵੀ ਕਰਦੀ ਜੀ ਆ ਰਹੇ ਹਾਂ ਆਪਾਂ ਹਜੇ ਪਹਿਲਾਂ ਅਸੀਂ ਡੈਰੀਵੇਟਿਵ ਨਹੀਂ ਕੀਤਾ ਸੀ log ਦਾ ਹੀ ਸਿੰਪਲੀਫਾਈ ਕਰ ਰਹੇ ਹਾਂ ਫਿਲਹਾਲ ਅਸੀਂ ਡੈਰੀਵੇਟਿਵ ਹਜੇ ਲਿੱਤੇ ਹੁਣ ਇੱਥੇ ਪ੍ਰੋਡਕਟ ਰੂਲ ਲੱਗ ਜੂਗਾ ਕਿਉਂਕਿ ਚਾਰ ਪ੍ਰੋਡਕਟ ਹੈ ਸਾਡੇ ਕੋਲ ਚਾਰਾਂ ਫੰਕਸ਼ਨ ਦਾ ਸਮ ਆ ਜੂ log of x square plus 5 plus log of x plus 3 to the power 1 by 2 plus log of e to the power x square minus log of tan x ਫਿਲਹਾਲ ਅਸੀਂ ਸਿੰਪਲੀਫਾਈ ਕੀਤਾ ਹੁਣ ਇਹਦੇ ਚ ਅਗਲੇ ਸਟੈਪ ਚ ਅਸੀਂ ਕੀ ਕਰ ਸਕਦੇ ਹਾਂ ਆ 1 by 2 ਪਾਵਰ ਜਿਹੜੀ ਇੱਥੇ ਅੱਗੇ ਲੈ ਕੇ ਆ ਸਕਦੇ ਹਾਂ log ਦੇ ਇੱਥੇ x square ਜਿਹੜਾ ਹੈਗਾ ਇਹਨੂੰ ਅੱਗੇ ਲੈ ਕੇ ਆ ਸਕਦੇ ਹਾਂ log ਦੇ ਤੇ ਸਾਡੇ ਕੋਲ ਇਹ ਇੱਕ ਵਾਰੀ ਹਜੇ ਵੀ ਡੈਰੀਵੇਟਿਵ ਨਹੀਂ ਲਿੱਤਾ ਸੀ ਫਿਲਹਾਲ ਵੀ ਅਸੀਂ ਉਹਨੂੰ ਰੱਖਿਆ log of x square plus 5 plus half log of x plus 3 plus x square log e ਅੱਛਾ ਇਹਦਾ ਬੇਸ ਕਿੰਨਾ ਜਿਹੜਾ log ਆਪਾਂ ਲੈਂਦੇ ਸਾਰੇ ਚ log ਜਦੋਂ ਆਪਾਂ ਲੈਂਦੇ ਬੇਸ e ਨਾਲ ਹੀ ਲੈ ਰਹੇ ਹਾਂ ਅਸੀਂ ਸਾਰਿਆਂ ਚ ਇੱਥੇ ਬੇਸ e ਹੈ ਸਾਰਿਆਂ ਦਾ ਤਾਂ log e to base e ਦੀ ਵੈਲਿਊ 1 ਹੋ ਜਾਂਦੀ ਹੈ ਅਗਲੇ ਸਟੈਪ 'ਚ 1 ਹੋ ਜਾਂਦੀ ਮਾਈਨਸ log of tan x ਸੋ ਫਿਲਹਾਲ ਅਸੀਂ ਸਿੰਪਲੀਫਾਈ ਕਰ ਲਿਆ ਤੇ ਇੱਥੇ ਅਸੀਂ ਇਹਦੀ ਵੈਲਿਊ x ਸਕੁਅਰ ਕਰ ਦਾਂਗੇ ਅਗਲੇ ਸਟੈਪ 'ਚ ਕਿਉਂਕਿ ਇਹਦੀ ਵੈਲਿਊ 1 ਹੈਗੀ log e to base e ਤਾਂ now differentiate both sides with respect to x ਤਾਂ ਇਹ ਸਾਈਡ ਤੇ log y ਦਾ ਡੈਰੀਵੇਟਿਵ ਕੀ ਹੋ ਜਾਊਗਾ 1 upon y dy upon dx ਕਿਉਂਕਿ ਸਭ ਚੇਨ ਰੂਲ ਲੱਗੂਗਾ ਸੋ log x ਦਾ ਡੈਰੀਵੇਟਿਵ ਸਾਨੂੰ ਪਤਾ ਹੈ 1 upon x ਹੁੰਦਾ ਹੁਣ ਫਿਰ log of x ਦੀ ਜਗ੍ਹਾ log of something ਹੈ ਕੁਝ ਹੋਰ ਹੈ ਤਾਂ ਇਹਦਾ ਕੀ ਹੁੰਦਾ 1 upon something into derivative of something x square plus 5 फिर 1 by 2 log of x plus 3 है x नहीं है x plus 3 है something है तो 1 upon something derivative of something ਹੁਣ ਇਹਦੇ ਚ ਆ ਤਾਂ 1 ਹੀ ਹੈ ਇਹਦਾ log ਖਤਮ ਹੀ ਤਾਂ ਹੈ ਨਹੀਂ ਕੱਲਾ x square ਦਾ ਡੈਰੀਵੇਟਿਵ ਹੈ x square ਦਾ ਡੈਰੀਵੇਟਿਵ ਹੈ 2x minus log of something फिर आ गया log of tan x का derivative 1 upon tan x into derivative of tan x okay something वाला chain rule लगा so ਇਹਨੂੰ ਹੋਰ simplify ਕਰ ਦਿੰਦੇ ਅਸੀਂ 1 upon x square plus 5 ਇਹਦਾ ਡੈਰੀਵੇਟਿਵ ਕਿੰਨਾ ਆ ਗਿਆ x square ਦਾ ਡੈਰੀਵੇਟਿਵ 2x 5 ਦਾ ਡੈਰੀਵੇਟਿਵ 0 so 2x ਆ ਗਿਆ ਇੱਥੋਂ plus 1 by 2 into x plus 3 ਇਹਦਾ ਡੈਰੀਵੇਟਿਵ 1 ਹੋ ਗਿਆ ਸਾਡੇ ਕੋਲ x ਦਾ ਡੈਰੀਵੇਟਿਵ 1 3 ਦਾ ਡੈਰੀਵੇਟਿਵ 0 ਸੋ ਇੱਥੇ 1 ਹੀ ਆ ਗਿਆ into 1 plus 2x minus 1 derivative of tan x ਸਾਨੂੰ ਪਤਾ secant square x ਹੈ so this is secant square x upon tan x ਇਹ ਕਿੰਨਾ ਸੌਖਾ ਹੋ ਗਿਆ ਨਹੀਂ ਤਾਂ ਇਹਦੇ ਤੇ ਕੀ ਕਰਨਾ ਪੈਣਾ ਸਾਨੂੰ ਜੇ ਅਸੀਂ ਇਹਦੇ ਤੇ ਸਿੱਧਾ ਡੈਰੀਵੇਟਿਵ ਕਰਦੇ ਤਾਂ ਕੋਸ਼ੀਐਂਟ ਰੂਲ ਲਗਾਉਂਦੇ ਪਹਿਲਾਂ ਤਾਂ ਫਿਰ ਜਦੋਂ ਅਸੀਂ ਇਹਦਾ ਡੈਰੀਵੇਟਿਵ ਕਰਦੇ ਤੇ ਪ੍ਰੋਡਕਟ ਰੂਲ ਲਗਾਉਂਦੇ ਤਾਂ ਬੜਾ ਹੀ ਕੰਪਲਿਕੇਟਡ ਹੋ ਜਾਣਾ ਸੀਗਾ ਇਹਦੇ ਨਾਲ ਬੜਾ ਸਿੰਪਲ ਜਿਹਾ ਹੋ ਗਿਆ ਔਰ ਈਜ਼ੀਲੀ ਸਾਡੇ ਕੋਲ ਡੈਰੀਵੇਟਿਵ ਆ ਜਾਊਗਾ ਹੁਣ y ਨੂੰ ਅਸੀਂ ਦੂਸਰੀ ਸਾਈਡ ਤੇ ਲੈ ਜਾਵਾਂਗੇ ਜਿਹੜਾ 1 upon y ਹੈਗਾ ਸਾਡਾ ਆਨਸਰ ਆ ਜਾਊਗਾ ਸੋ dy upon dx will be equal to y into this whole ਇਹਨੂੰ ਬ੍ਰੈਕਟ ਸੀ ਲਿਖ ਦੇਣਾ ਸਿਰਫ ਇਕਾਈ ਇਦਾਂ ਹੀ ਚਲੋ ਹਾਂ into this ठीक है ਸਾਡੇ ਕੋਲ ਇਹ
ਜਿਹੜਾ y ਹੈ ਨਾ this will be 1 upon x into y ਦੀ ਵੈਲਿਊ ਪੁੱਟ ਕਰ ਦਾਂਗੇ ਆਨਸਰ ਇਸ ਦਾ। ਸੋ ਇਸ ਤਰ੍ਹਾਂ ਤੁਸੀਂ ਲੋਗਰਿਥਮਿਕ ਡਿਫਰੈਂਸ਼ੀਏਸ਼ਨ ਕਰ ਸਕਦੇ ਹੋ। ਹੋਰ ਇੱਕ ਦੀ ਐਗਜ਼ਾਮਪਲ ਮੈਂ ਹੋਰ ਕਰ ਦਿੰਦਾ ਡਿਫਰੈਂਸ਼ੀਏਸ਼ਨ ਦੇ ਵਿੱਚ। ਇਹ ਹੈ एग्जाम्पल थोड़ी NCERT 33 एग्जाम्पल है। Example, what is this? This is what can I find dy upon dx? Find dy upon dx if y to power x plus x to power y plus x to power x is equal to a to power b। हाँ वाला है वाले को इसी डेरिवेटिव लेना है तो dy upon dx। तो what should we do? हरमन क्या जस्ट की करेंगे सीधा log ले लिए दोनों पासे क्योंकि इतने ही फंक्शन ऑफ x की पावर फंक्शन ऑफ x है, इतने ही फंक्शन ऑफ x की पावर फंक्शन ऑफ ਇੱਥੇ ਵੀ ਇਹ ਹੈ। ਜੇ ਅਸੀਂ ਇੱਥੇ log ਲੈ ਲਾਂਗੇ ਤਾਂ ਕੀ ਹੋਊਗਾ ਤੁਹਾਡੇ ਕੋਲ? ਅੱਛਾ ਇੱਕ ਚੀਜ਼ ਦੱਸ ਮੈਨੂੰ ਕਿ log of m plus n ਦੀ ਵੈਲਿਊ ਆਪਣੇ ਕੋਲ ਹੁੰਦੀ ਹੈ? ਅਸੀਂ ਕੋਈ ਫਾਰਮੂਲਾ ਹੈ log m plus n ਵਾਸਤੇ ਜਿਹੜਾ ਅਸੀਂ log ਚ ਪੜਿਆ ਹੋਵੇ? ਕੋਈ ਇਸ ਤਰ੍ਹਾਂ ਦਾ ਹੈ log m plus log n? ਇਹ ਪ੍ਰੋਡਕਟ ਹੋਵੇ ਇੱਥੇ ਫਿਰ ਤਾਂ ਹੁੰਦਾ, ਸਮ ਵਾਸਤੇ ਨਹੀਂ ਹੁੰਦਾ। ਇਹ ਇਹਦੇ ਇਕੁਅਲ ਨਹੀਂ ਹੁੰਦਾ। ਜੇ ਇਹਦੇ ਇਕੁਅਲ ਨਹੀਂ ਹੁੰਦਾ ਫਿਰ ਜੇ ਆਪਾਂ ਇਹਦਾ log ਲਵਾਂਗੇ ਤਾਂ ਕੀ ਕਰਾਂਗੇ? ਅਸੀਂ ਇਹਨੂੰ ਕੁਝ ਨਹੀਂ ਕਰ ਸਕਦੇ। ਇਸ ਤਰ੍ਹਾਂ log ਲੈਣ ਦਾ ਨਹੀਂ ਕੋਈ ਫਾਇਦਾ ਸਾਨੂੰ। ਤਾਂ ਅਸੀਂ ਫਿਰ ਕੀ ਕਰਾਂਗੇ? ਅਸੀਂ ਪਹਿਲਾਂ ਤਾਂ ਇਹਨੂੰ ਕਹਿੰਦੇ ਡਿਫਰੈਂਸ਼ੀਏਟ ਬੋਥ ਸਾਈਡਸ ਵਿਦ ਰਿਸਪੈਕਟ ਟੂ x। ਇਹਨੂੰ ਨੰਬਰ 1 ਕਹਿ ਦਈਏ ਅਸੀਂ, ਡਿਫਰੈਂਸ਼ੀਏਟ ਵਿਦ ਰਿਸਪੈਕਟ ਟੂ x। ਡਿਫਰੈਂਸ਼ੀਏਟ 1 ਵਿਦ ਰਿਸਪੈਕਟ ਟੂ x ਤਾਂ ਇਹ ਹੋ ਜਾਊਗਾ 1 dy dx of y to power x plus gy dx of x to power y plus dy dx of x to power x is equal to dy dx of a to power b। अच्छा ਇਹਦੇ ਚ ਤਾਂ x ਹੈ ਹੀ ਨਹੀਂ a to power b ਚ ਤਾਂ ਨਾ a ਚ ਨਾ b ਚ, ਫਿਰ ਇਹਦਾ ਡੈਰੀਵੇਟਿਵ 0 ਹੋ ਹੀ ਜਾਊਗਾ। ਅਸੀਂ ਇਹਨੂੰ ਇੱਕ ਵਾਰੀ u ਕਹਿ ਲੈਂਦੇ ਆ, ਇਹਨੂੰ b ਕਹਿ ਦਿੰਦੇ ਆ ਤੇ ਇਹਨੂੰ w ਕਹਿ ਦਿੰਦੇ ਆ। ਸੋ ਇਹ ਕੀ ਬਣ ਗਿਆ ਸਾਡੇ ਕੋਲ? ਇਹ ਹੋ ਗਿਆ du dx plus dv upon dx plus dw dx is equal to 0 हो गया, where v is y to power x, sorry u is y to power x, v is x to power y, w is x to power x। ਅਸੀਂ ਹੁਣ ਇਹਨਾਂ ਤੋਂ du dx ਕੱਢ ਲਾਂਗੇ, dv upon dx ਕੱਢ ਲਾਂਗੇ, dw upon dx ਕੱਢ ਲਾਂਗੇ। ਉਹ ਵੈਲਿਊਜ਼ ਫਿਰ ਇੱਥੇ ਪੁੱਟ ਕਰਾਂਗੇ ਅਸੀਂ ਇਹਦੇ ਚ। ਫਿਰ ਸਾਡੇ ਕੋਲ dy upon dx ਆਊਗਾ। ਸੋ ਲੈਟ ਮੀ ਕਾਲ ਦਿਸ ਇਜ਼ ਨੰਬਰ 2। ਹੁਣ ਇਹਦਾ ਡੈਰੀਵੇਟਿਵ ਕਰਨ ਵਾਸਤੇ ਸਾਨੂੰ ਪਿੱਛੇ log ਫਾਰਮ ਲੋਗਰਿਥਮਿਕ ਡੈਰੀਵੇਟਿਵ ਕਰਨਾ ਸਾਨੂੰ, ਅਸੀਂ ਉਹ ਕਰਦੇ ਹਾਂ ਲੋਗਰਿਥਮਿਕ ਡਿਫਰੈਂਸ਼ੀਏਸ਼ਨ। ਉਹ ਕਿਵੇਂ ਕਰਦੇ? ਟੇਕਿੰਗ log of u is equal to log of y to power x। ठीक है, तो ਇੱਥੇ डिफरेंशिएट करूंगा मैं 1 upon u du dx आ जाऊगा। ਇੱਥੇ ਆ ਪਾਵਰ ਅੱਗੇ ਆ ਜੋ ਪਾਵਰ ਫਾਰਮੂਲੇ ਨਾਲ x log y ਹੋ ਗਿਆ ਤੇ ਪ੍ਰੋਡਕਟ ਰੂਲ ਲੱਗ ਜੂ ਸਾਡੇ ਕੋਲ x as it is derivative of log y, फिर log y as it is डेरिवेटिव ऑफ x, डेरिवेटिव ऑफ x तो 1 ही हो गया विद रिस्पेक्ट टू x तो 1 ही हो गया। तो ये हो गया साडे कोले 1 upon u du dx जब du dx चाहिए ना तो ਜਿਹੜਾ 1 upon u है ਇਹਨੂੰ ਦੂਸਰੇ ਪਾਸੇ ਲੈ ਜਾਂਦੇ ਆ u ਨੂੰ ਅਸੀਂ। ਇਹ ਹੋ ਜਾਊਗਾ du dx is equal to u into x। ਹੁਣ log y ਦਾ ਡੈਰੀਵੇਟਿਵ x ਨਾਲ ਲੈਣਾ ਹੈ। ਜੇ ਤਾਂ log x ਦਾ ਲੈਣ ਦੇ ਫਿਰ ਤਾਂ 1 upon x ਆ ਜਾਂਦਾ। ਹਾਂਜੀ ਕੀ ਹੋਊਗਾ 1 upon y dy upon dx प्लस आ 1 हो गया dx by dx तो log y आ गया।
ठीक है जी। तो du by dx आ गया ਸਾਡੇ ਕੋਲ u ਹੈਗਾ ਕਿ y to power x into x upon y dy upon dx plus log y ਇਹ ਵੈਲਿਊ ਸਾਡੇ ਕੋਲ du by dx ਦੀ ਹੈਗੀ। ਇਸੇ ਤਰ੍ਹਾਂ ਹੀ ਅਸੀਂ ਫਿਰ ਇਹਦਾ ਕਰ ਲਾਂਗੇ v is equal to x over y ਨੂੰ log v ਕਿੰਨਾ ਹੋ ਸਾਡੇ ਕੋਲ ਇੱਥੇ log v will be log of x to power y ਇਹ ਜੋ ਪਾਵਰ y ਅੱਗੇ ਆ ਜਾਊਗਾ ਹਾਂਜੀ y log x ਹੋ ਗਿਆ ਫਿਰ ਡਿਫਰੈਂਸ਼ੀਏਟ ਕਰ ਦਿਓ with respect to x ਇੱਧਰ ਹੋ ਗਿਆ 1 upon v dv upon dx ਹੋ ਗਿਆ on this side ਇਹਦੇ ਪ੍ਰੋਡਕਟ ਟੂ ਲੱਗੂਗਾ y ਤੇ log x ਦੋ ਫੰਕਸ਼ਨਸ ਨੇ ਪ੍ਰੋਡਕਟ ਟੂ y as it is derivative of log x ਤੇ ਲਿਖਦਾ 1 upon x ਆ ਜਾਊਗਾ ਹਾਂਜੀ ਫਿਰ log x derivative of y ਨੂੰ dy upon dx ਲਿਖ ਦਾਂਗੇ ਅਸੀਂ ਤਾਂ ਤੁਹਾਡੇ ਕੋਲ dv upon dx ਆ ਗਿਆ b ਨੂੰ ਤੁਸੀਂ ਫਸ ਲੇਗਾ ਨਾ b into y upon x plus log x dy upon dx ਇੱਥੇ b ਦੀ ਵੈਲਿਊ ਵਾਪਸ ਕਰ ਦਿਓ ਤੁਹਾਡੇ ਕੋਲ v ਹੈਗਾ x to power y ਹੈਗਾ y upon x log x dy ਇਹ ਸਾਡੇ ਕੋਲ ਫਿਰ ਇਹਦੀ ਵੈਲਿਊ ਅਸੀਂ ਇਹਦੀ ਵੈਲਿਊ ਵੀ ਕੱਢ ਲਈ ਅਸੀਂ ਇਹਦੀ ਵੈਲਿਊ ਵੀ ਕੱਢ ਲਈ ਨਾਓ ਇਹਦੀ ਵੈਲਿਊ ਕੱਢਦੇ ਹਾਂ ਅਸੀਂ ਇੱਥੋਂ ਕੱਢ log ਲੈ ਕੇ log both sides ਲਵਾਂਗੇ ਤਾਂ log of w will be equal to log of x to power x ਆ ਪਾਵਰ ਫਾਰਮੂਲੇ ਨਾਲ x ਅੱਗੇ ਆ ਜਾਊਗਾ ਅਸੀਂ x ਅੱਗੇ ਲੈ ਲਏ ਇਹ ਹੋ ਗਿਆ x log x ਹੋ ਗਿਆ ਹੁਣ ਇਹਦਾ ਡੈਰੀਵੇਟਿਵ ਦਿੱਤਾ ਇਹਦਾ ਡੈਰੀਵੇਟਿਵ ਦਿੱਤਾ ਜਿਹਨੂੰ ਤੁਸੀਂ ਪ੍ਰੋਡਕਟ log w ਦਾ ਡੈਰੀਵੇਟਿਵ ਕਿੰਨਾ ਹੋ ਗਿਆ 1 upon w dw by dx ਕਿਉਂਕਿ ਚੇਨ ਰੂਲ ਲੱਗੇਗਾ ਹਾਂਜੀ ਇੱਥੇ ਪ੍ਰੋਡਕਟ ਟੂਲ ਲਗਾਵਾਂਗੇ ਅਸੀਂ ਪਹਿਲਾਂ ਇੱਕ ਨੂੰ ਰੱਖ ਲਿਆ x ਰੱਖ ਲਿਆ log x ਦਾ ਡੈਰੀਵੇਟਿਵ 1 upon x ਨੂੰ ਸਿੱਧੇ ਲਿਖ ਦੇਣਾ ਮੈਂ ਠੀਕ ਹੈ ਜੀ ਪਲੱਸ ਫਿਰ log x into x ਦਾ ਡੈਰੀਵੇਟਿਵ 1 ਹੁੰਦਾ ਲਿਖਣ ਦੀ ਲੋੜ ਹੀ ਨਹੀਂ ਹਾਂਜੀ ਇਹ ਸਾਡੇ ਕੋਲ ਆ ਗਿਆ ਆ x ਨਾਲ x ਕੈਂਸਲ ਹੋ ਗਿਆ 1 plus log x ਆ ਗਿਆ ਇਹ ਇਹਦੀ ਵੈਲਿਊ ਹੋ ਗਈ ਤਾਂ dw upon dx ਦੀ ਕਿੰਨੀ ਆ ਗਈ ਫਿਰ w ਇੱਧਰ ਆ ਗਿਆ ਹੈ into 1 plus log x ਅਸੀਂ ਇਹ w ਦੀ ਵੈਲਿਊ ਪੁੱਟ ਕਰ ਦਾਂਗੇ ਵਾਪਸ ਹਾਂਜੀ w ਦੀ ਵੈਲਿਊ ਕਿੰਨੀ ਹੈਗੀ ਹੈ ਅਸੀਂ ਇੱਥੇ ਪੁੱਟ ਕਰ ਦੇਣਾ w ਹੈਗਾ ਸਾਡਾ x to power x ਤਾਂ ਆ ਡੈਰੀਵੇਟਿਵ dw upon dx ਆ ਗਈ ਸੋ ਤਿੰਨਾਂ ਵੈਲਿਊਜ਼ ਨੂੰ ਪੁੱਟ ਇਨਟੂ ਆ ਜਿਹੜਾ ਸੈਕੰਡ ਹੈਗਾ ਸਾਡਾ ਉਹ ਪੁੱਟ ਕਰਦਾ du by dx ਦੀ ਵੈਲਿਊ ਇਹਦੇ ਚ ਪੁੱਟ ਕਰਨਾ ਹੈ ਇੱਥੇ du by dx ਦੀ ਵੈਲਿਊ ਆਪਾਂ ਕੱਢੀ ਹੋਈ ਹੈ ਆਹ ਵਾਲੀ ਇਹ ਪੁੱਟ ਕਰਦਾ ਫਿਰ y to power x into x upon y dy upon dx plus y to power x log y मैं ब्रैकेट खोल के लिखता प्लस फिर dv upon dx वैल्यू ਆਪਾਂ ਕੱਢ ਚੁੱਕੇ ਹਾਂ ਆਹ ਵਾਲੀ ਹੈ ਇਹਨੂੰ ਬ੍ਰੈਕਟ ਖੋਲ ਕੇ ਲਿਖ ਦਾਂਗੇ ਇਹ ਹੋ ਗਿਆ x to power y into y upon x plus x to power y log x dy upon dx plus ਹੈਗਾ dw by dx ਉਹਦੀ ਵੈਲਿਊ ਆਪਾਂ ਕੱਢ ਚੁੱਕੇ ਹਾਂ ਇਹਨੂੰ ਬਈ ਬ੍ਰੈਕਟ ਖੋਲ ਕੇ ਲਿਖ ਦਿੰਦੇ ਆ plus x to power x plus x to power x log x is equal to 0 ਆ ਮਤਲਬ ਹੁਣ ਇਹ ਸਾਡੇ ਕੋਲੇ ਦੋ ਥਾਵਾਂ ਤੇ dy upon dx ਆਇਆ ਇੱਕ ਤਾਂ ਇੱਥੇ ਇੱਕ ਇਹਦੇ ਚ ਇਹਨਾਂ ਦੋਨੋਂ ਟਰਮ ਦਾ ਇੱਧਰ ਹੀ ਰਹਿਣ ਦੇ ਬਾਕੀ ਦੀਆਂ ਸਾਰੀਆਂ ਟਰਮ ਦੂਸਰੇ ਪਾਸੇ ਲੈ ਲਾਂਗੇ ਅਸੀਂ ਇੱਥੇ ਵੀ ਐਡਜਸਟਮੈਂਟ ਕਰ ਦਈਏ y to power x ਹੈ ਤੇ y to power 1 ਹੈ ਇੱਥੇ x to power y ਹੈ ਇੱਥੇ x to power 1 ਹੈ ਇਹਨਾਂ ਨੂੰ ਵੀ ਅਸੀਂ ਐਡਜਸਟ ਕਰ ਦਈਏ ਥੋੜਾ y to power x minus 1 into x dy upon dx ਇੱਕ ਤਾਂ ਇਹ ਟਰਮ ਇੱਕ ਆਹ ਵਾਲੀ ਟਰਮ ਵੀ ਰੱਖ ਲਈ ਇੱਧਰ ਹੀ ਕਿਉਂਕਿ x to power y log x dy upon dx ਬਾਕੀ ਦੀਆਂ ਸਾਰੀਆਂ ਟਰਮਸ ਨੇ ਚਾਰ ਟਰਮਸ ਨੇ ਚਾਰਾਂ ਨੂੰ ਉਧਰ ਲੈ ਜੀ ਅਸੀਂ y to power x log y plus x to power y minus 1 y ਇੱਥੇ ਮੈਂ y minus 1 ਕਰਦਾ
minus x to power x to ਹਾਂਜੀ power x log x है ਤਾਂ ਹੁਣ ਇਹਨਾਂ ਦੋਨੋਂ ਤੋਂ dy upon dx ਕਾਮਨ ਨਿਕਲਦਾ ਸਾਡੇ ਕੋਲ ਹਾਂਜੀ ਕਾਊਂਟ ਕਰ ਲੈਂਦੇ ਹਾਂ y to power x minus 1 into x to power y log x dy upon dx is equal to this whole ਆ ਜਿਹੜਾ ਵੀ ਇਹਦੇ ਸਾਡੇ ਕੋਲ ਹੈ ਇਹਨੂੰ ਫਿਰ ਅਸੀਂ ਇਸ ਤਰ੍ਹਾਂ ਹੀ ਇਹਦਾ equal to ਲੈ ਆਵਾਂਗੇ ਠੀਕ ਹੈ is equal to this ਤੁਹਾਨੂੰ ਤਾਂ dy upon dx ਚਾਹੀਦਾ ਨਾ ਇਹ ਜਿਹੜਾ ਸਾਡਾ ਹੈਗਾ ਇਹਨੂੰ ਅਸੀਂ ਦੂਸਰੀ ਡਿਵਾਈਡ ਕਰ ਦਾਂਗੇ ਇਹਦੇ ਨਾਲ ਡਿਵਾਈਡ ਕਰ ਦਿੰਦੇ ਹਾਂ ਅਸੀਂ ਸੇਮ so we will get dy upon dx is equal to y to power x log y x to power y minus 1 y x to power x to power x log x divided by this y to power x minus 1 into x plus x to power y log x our derivative so a ਜਿਹੜਾ ਸੀ ਇੱਥੇ ਨਹੀਂ log ਲੈਣਾ ਅਕਸਰ ਇੱਥੇ ਗਲਤੀ ਕਰਦੇ ਆ ਸਟੂਡੈਂਟਸ ਇਹ ਇੱਥੇ ਆ ਕਿਉਂਕਿ ਅਸੀਂ ਆ ਫਾਰਮੂਲਾ ਸਾਡਾ ਹੁੰਦਾ ਨਹੀਂ ਹੈਗਾ ਤਾਂ ਇਹ ਸਿੱਧਾ ਇੱਥੇ log ਨਹੀਂ ਲੈਣਾ ਇਸ ਤਰ੍ਹਾਂ ਕਰਨਾ ਪਏਗਾ ਤੁਹਾਨੂੰ ਕੁਐਸਚਨ ਦੇ ਵਿੱਚ ਠੀਕ ਹੈ ਤਾਂ ਇਹ